नमस्कार दोस्तों, आरबीआई मीडिया में आपका स्वागत है। अमृतसर में कचहरी परिसर में वकीलों ने किया प्रदर्शन। कहा, प्रशासन गैंगस्टरों को सुरक्षा मुहैया करवाती है लेकिन वकीलों और जनता को क्यों नहीं। वहां पत्रकारों से बातचीत करते बार एसोसिएशन के प्रधान ढंड ने बताया कि पिछले दिनों जो घटना कचहरी परिषद में हुई है उससे प्रशासन की कारगुजारी पर सवाल खड़े कर दिए हैं। आगे क्या कहा प्रधान ढंड ने, बने रहे हमारे वीडियो पर, देखते रहे हमारा चैनल। ढंड प्रधान अमृतसर बार एसोसिएशन, अज असी अमृतसर बार के समुचे वकील साहबान ने हड़ताल की आ, नो वर्क डे रखा। उसका जोड़ा मुख्य कारण कि परसों ऐसे जगह पर जिते असी खड़े हैं इस वेले बिल्कुल कोर्ट कंपलैक्स के बाहर एक बंदे ने जो कि हथियार के नाल लैस सी, उन्हें जनानी नू जो दस दे के उहदी नौं सी उहनू इत्थे उस तलवार के नाल बुरी तरह वढ दिता, जख्मी कर दिता। बादल साहब साडे वड्डे भरा रमन मेहरा जी जो कि थोड़ा जिहा फिजिकली वीक ने, बीमार ने चल रहे, वह भी उस वेले इस स्थान पर खड़े सी, ते जिहड़ी कृपान नाल उहने लेडी नू वड्डिया उस कृपान का वार जिहड़ा इन्हां दे ਸਾਡੇ ਦੋਵੇਂ ਮੈਂਬਰ ਐਡਵੋਕੇਟ ਸੀ ਇਹਨਾਂ ਦਾ ਜਿਹੜਾ ਬਚਾਅ ਹੋ ਗਿਆ। ਅਤੇ ਅਸੀਂ ਬਹੁਤ ਪਹਿਲਾਂ ਤੋਂ ਪ੍ਰਸ਼ਾਸਨ ਨੂੰ ਅਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਲਿਖਤੀ ਤੌਰ 'ਤੇ ਦਿੱਤਾ ਹੈ ਕਿ ਕਚਹਿਰੀ ਦੇ ਵਿੱਚ ਲਿਟੀਗੈਂਟ ਆਮ ਤੌਰ 'ਤੇ ਆਉਂਦੇ ਨੇ, ਗੈਂਗਸਟਰ ਪੇਸ਼ ਕੀਤੇ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਇੱਥੇ ਹਥਿਆਰ ਲੈ ਕੇ ਬੇਖੌਫ ਅੰਦਰ ਕੋਰਟ ਕੰਪਲੈਕਸ ਦੇ ਵਿੱਚ ਅੰਦਰ ਐਂਟਰ ਹੁੰਦੇ ਨੇ ਅਤੇ ਕਿਸੇ ਵੇਲੇ ਵੀ ਦੋ ਧਿਰਾਂ ਦੇ ਵਿੱਚ ਲੜਾਈ ਦਾ ਜਿਹੜਾ ਉਹ ਖਦਸਾ ਜਿਹੜਾ ਉਹ ਬਣਿਆ ਰਹਿੰਦਾ, ਕਿਸੇ ਵੇਲੇ ਵੀ ਵੱਡੀ ਖੂਨੀ ਝੜਪ ਜਿਹੜੀ ਆ ਕਚਹਿਰੀ ਦੇ ਅੰਦਰ ਹੋ ਸਕਦੀ ਆ। ਅਤੇ ਕਚਹਿਰੀ ਦੇ ਗੇਟਾਂ ਦੇ ਉੱਪਰ ਅਤੇ ਕਚਹਿਰੀ ਦੇ ਅੰਦਰ ਪ੍ਰੋਪਰ ਸਿਕਿਉਰਿਟੀ ਦਾ ਜਿਹੜਾ ਉਹ ਪ੍ਰਬੰਧ ਹੋਣਾ ਚਾਹੀਦਾ। ਸਾਡੀ ਇਸ ਮੰਗ ਵੱਲ ਅੱਜ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ, ਸੋ ਸਾਨੂੰ ਮਜਬੂਰ ਹੋ ਕੇ ਪਰਸੋਂ ਵੀ ਹੜਤਾਲ ਕਰਨੀ ਪਈ ਅਤੇ ਅੱਜ ਵੀ ਹੜਤਾਲ ਕਰਨੀ ਪਈ। ਸਾਨੂੰ ਪਤਾ ਹੈ ਕਿ ਲੋਕ ਦੂਰੋਂ ਦੂਰੋਂ ਆਪਣੇ ਮੁਕੱਦਮੇ ਲੜਨ ਵਾਸਤੇ ਇੱਥੇ ਆਉਂਦੇ ਨੇ। ਸਾਡੀ ਹੜਤਾਲ ਦੇ ਨਾਲ ਆਮ ਪਬਲਿਕ ਨੂੰ ਜਿਹੜਾ ਨੁਕਸਾਨ ਹੁੰਦਾ, ਅਸੀਂ ਹੜਤਾਲ 'ਤੇ ਜਾਣਾ ਨਹੀਂ ਚਾਹੁੰਦੇ, ਪਰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਮਜਬੂਰ ਕਰ ਦਿੱਤਾ ਕਿ ਅਸੀਂ ਹੜਤਾਲ ਕਰੀਏ। ਜੇ ਇਸ ਹੜਤਾਲ ਦੇ ਨਾਲ ਵੀ ਪੁਲਿਸ ਪ੍ਰਸ਼ਾਸਨ ਦੇ ਐਡਮਿਨਿਸਟ੍ਰੇਸ਼ਨ ਦੇ ਕੰਨ ਨਾ ਖੁੱਲ੍ਹੇ ਤਾਂ ਅਸੀਂ ਇਸ ਤੋਂ ਵੀ ਵੱਧ ਜਿਹੜਾ ਸਖਤ ਐਕਸ਼ਨ ਆ ਉਹ ਲਵਾਂਗੇ। ਅਤੇ ਸਾਡੀ ਜਿਹੜੀ ਅਪੀਲ ਆ ਉਹ ਇਹੀ ਆ ਪੁਲਿਸ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਕਿ ਜਲਦ ਤੋਂ ਜਲਦ ਕਚਹਿਰੀ ਦੇ ਸਾਰੇ ਗੇਟਾਂ 'ਤੇ ਜਿਹੜਾ ਵਾ ਸਿਕਿਉਰਿਟੀ ਦਾ ਪ੍ਰਬੰਧ ਜਿਹੜਾ ਪ੍ਰੋਪਰ ਕੀਤਾ ਜਾਵੇ। ਕੋਈ ਹਥਿਆਰ ਲੈ ਕੇ ਬੰਦਾ ਜਿਹੜਾ ਅਦਾਲਤ ਕੰਪਲੈਕਸ ਦੇ ਅੰਦਰ ਨਾ ਆਵੇ। ਅਤੇ ਉਸ ਦੇ ਨਾਲ ਹੀ ਜਿਹੜੇ ਆ ਪਬਲਿਕ ਦੇ ਤੁਸੀਂ ਦੇਖਦੇ ਹੋ ਵਹੀਕਲ ਲੱਗੇ ਨੇ ਜਗ੍ਹਾ ਜਗ੍ਹਾ 'ਤੇ, ਇਹ ਵਹੀਕਲ ਦੀ ਜਿਹੜੀ ਆ ਉਹ ਐਂਟਰੀ ਬੈਨ। ਮੈਂ ਰੋਹਿਤ ਮਹਿਰਾ, ਐਡਵੋਕੇਟ ਅੰਮ੍ਰਿਤਸਰ। ਪਰਸੋਂ ਜੋ ਵੀ ਇੱਥੇ ਵਾਰਦਾਤ ਹੋਈ ਉਸ ਸਮੇਂ ਤਕਰੀਬਨ ਸਵੇਰ ਦਾ ਸਮਾਂ ਸੀ ਜਦ ਮੈਂ ਕਚਹਿਰੀ ਪਹੁੰਚਿਆ ਆਪਣੇ ਰੈਗੂਲਰ ਟਾਈਮ ਦੇ ਹਿਸਾਬ ਨਾਲ। ਇੱਥੇ ਇੱਕ ਬੰਦਾ ਜੋ ਬਾਅਦ ਵਿੱਚ ਪਤਾ ਲੱਗਾ ਵੀ ਆਪਣੀ ਡਾਟਰ ਇਨ ਲਾਅ ਦੇ ਉੱਤੇ ਉਹਨੇ ਅਟੈਕ ਕੀਤਾ। ਜਦ ਉਸਨੇ ਅਟੈਕ ਕੀਤਾ ਮੈਂ ਉਸ ਤੋਂ ਬਿਲਕੁਲ ਕੁਛ ਫੀਟ ਦੀ ਦੂਰੀ 'ਤੇ ਹੀ ਸੀਗਾ। ਉਹਦੇ ਅਟੈਕ ਦੇ ਟਾਈਮ ਉਹਨੂੰ ਇੱਕ ਦੋ ਆਮ ਪਬਲਿਕ ਦੇ ਬੰਦਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਰੋਕਣ ਦੀ ਕੋਸ਼ਿਸ਼ ਦੇ ਕਾਰਨ ਉਹਨੇ ਬਾਕੀਆਂ ਨੂੰ ਵੀ ਥੋੜ੍ਹਾ ਜਿਹਾ ਹੁਲਾਰਾ ਦਿੱਤਾ, ਲਲਕਾਰਾ ਦਿੱਤਾ ਵੀ ਉਸ ਨਾਲ ਉਸ ਜਗ੍ਹਾ 'ਤੇ ਪਬਲਿਕ ਪੈਨਿਕ ਹੋ ਕੇ ਦੌੜੀ। ਹੁਣ ਮੇਰੇ ਫਾਦਰ ਜੋ ਕਿ ਤਕਰੀਬਨ 75 ਸਾਲ ਦੀ ਉਹਨਾਂ ਦੀ ਉਮਰ ਹੈ, ਹੈਂਡੀਕੈਪ ਵੀ ਨੇ, ਉਹਨਾਂ ਨੂੰ ਲੈ ਕੇ ਉੱਥੋਂ ਦੌੜਨਾ ਮੇਰੇ ਵਾਸਤੇ ਥੋੜ੍ਹਾ ਮੁਸ਼ਕਲ ਹੋਇਆ ਔਰ ਆਮ ਜਿਹੜੀ ਪਬਲਿਕ ਸੀ ਉਸ ਵੇਲੇ ਦੌੜੀ ਔਰ ਇੱਕਦਮ ਡਰ ਗਏ ਲੋਕ ਕਿ ਬਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜਾਏ। ਸੋ ਇਸ ਕਰਕੇ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਹੈ ਵੀ ਇਨ ਫਿਊਚਰ ਇਸ ਤਰ੍ਹਾਂ ਦੀ ਕਿਸੇ ਵੀ ਵਾਰਦਾਤ ਨੂੰ ਰੋਕਣ ਵਾਸਤੇ ਇੱਥੇ ਸਿਕਿਉਰਿਟੀ ਦੇ ਪ੍ਰੋਪਰ ਇੰਤਜ਼ਾਮ ਕੀਤੇ ਜਾਣ। ਤੁਹਾਡੇ ਕੋਲ ਕੁਛ ਸਮਾਂ ਪਹਿਲੇ ਰੋਹਿਣੀ ਕੋਟ ਦੀ ਇਗਜ਼ਾਮਪਲ ਹੈ ਕਿ ਉੱਥੇ ਵੀ ਇੱਕ ਇਸ ਤਰ੍ਹਾਂ ਵਾਰਦਾਤ ਹੋਈ ਸੀ ਜਿੱਥੇ ਗੋਲੀਆਂ ਤੱਕ ਚੱਲ ਗਈਆਂ ਸੀ। ਸੋ ਫਿਊਚਰ ਦੇ ਵਿੱਚ ਕਿਸੇ ਵੀ ਵਾਰਦਾਤ ਨੂੰ ਰੋਕਣ ਵਾਸਤੇ ਸਾਨੂੰ ਕੜੇ ਕਦਮ ਉਠਾਉਣੇ ਪੈਣਗੇ ਤਾਂ ਕਿ ਇੱਥੇ ਪਬਲਿਕ ਦੀ ਵੀ ਸੇਫਟੀ ਰਹੇ ਅਤੇ ਵਕੀਲਾਂ ਦੀ ਵੀ ਸੇਫਟੀ ਰਹੇ। ਥੈਂਕ ਯੂ। ਕਿੰਨੇ ਵਾਰ ਕਿੰਨੇ ਸਮੇਂ ਦੇ ਜੀ ਇਸ ਚੀਜ਼
जिम्मेवारी तो सर एडमिनिस्ट्रेशन है, पुलिस प्रशासन है गेट की, और रिस्पोंसिबिलिटी कोई भी अगर एंटर करता है कोर्ट के बकायदा चैकिंग करके अंदर भेजना चाहिए। हुण देखो किड्डी वड्डी कृपान सी जिहड़ी अंदर लैके आया बंदा, और उन्हें उहदे ते मल्टीपल अटैक्स भी किए। सो वो जिम्मेवारी तो देखो जी ये प्रशासन की हैगी है, ये प्रशासन को देखना पड़ेगा कि इस कोर्ट प्रेमिसिस की सेफ्टी नूं किस तरह ध्यान च रखिया जाना है। और इत्थे देखो किन्नी पब्लिक है, फुटफॉल किन्नी है, किन्नी दुनिया आती है इत्थे अपने मुकदमे लड़न वास्ते। इस टाइम भी तुसीं देख लो किन्ना रश है, किसी भी तरह की कोई भी वारदात होंदी है तो किसी नूं भी जानी माल का नुकसान हो सकता है जी। सो इस करके ये तो एडमिनिस्ट्रेशन इस बारे सख्त जिहड़े कदम चुकने चाहिए ने, ताकि कोई भी अगर बंदा अंदर आवे उसकी चैकिंग की जाए और उस तो बाद अंदर एंट्री दी जाए। ये किसी को कोई एतराज़ भी नहीं होना चाहिए। ये साडा जिहड़ा अगर नैक्सट स्टैप है वो बार एसोसीएशन और साडा जनरल हाउस डिसाइड करेगा कि नैक्सट स्टैप की लैना, दैट विल डिसाइडेड बाय द बॉडी ओनली।